आए मौसम रंगीले सुहाने, जिया नहीं माने तू छुट्टी लेके आ जा बलमा हो। मौसम बन गया बड़ी सुहाना ते नशीला, बारिश लगी है ते बदल माशाल्लाह बड़े सोहने ने। नज़ारा कराने देखो, रिमझिम लगी है। एक बार चंगी डाढ़ी हुई है बारिश, हुण मट्ठी हो गई है, लेकिन थोड़ी थोड़ी लगी है। सोने खोल ना बुआ, कम स्लिपरी होया पिया इत्थों यार। मैंने शक की बारिश उधर चौखी हुई है, इधर पूरी हुई है। साड़ी वेड़ी तो थोड़ी हुई है, सब्जी मंडी सवेरे सवेरे ही हो गई आई। इनकी वाश करा सटी जा अल्लाह। सेके ना साड़ी उल निकली पी आई, शुक्र किया बारिश हुई है, गर्मी घटी है, मौसम ठंडा होया, अल्लाह पाक करम किया है। आवाम कुछ देर हम बारिश उड़ीकती रही है, ख़त्म हो तो निकलने। एक बार सड़क वीरान हो गई आई, उस तो बाद फिर रश पै गया। है भाई मेरी दुकान पाई है कि सदा सलफ जा रहे हैं दुकान वास्ते। किधर जाना? खल्ले पवाने के चक्करों में है काका। जामनू खाने शापर शापर को नहीं लेंदे, चलने चल के तीन मुरादी वाले जामनू में तो टुर जाना है। चल चली जमुना लगा ये लेके जाना, कोई डर। इसको शापर चला लेते हैं, बड़ा शापर। मौसम भावें जेडा भी ठंडा हो जाए, जट्टां पानी लाने वास्ते मझां नहर की सैरी करानी होंदी है। बारिश हुई है जी, चिकड़े से बजियां, चिकड़े रुबड़ियां पईयां, उन्होंने इस वजह तो नहर च लै आंदा नहीं। हूँ वैसे तो मौसम ठंडा हो गया बड़ा। ए कड़िया कपड़े जवान दूजे बनने खड़े आई, इदो वाड़ देने भरा निकल जानियां ने, फिर चेक के लेना पौंदा वक्त ने बड़ा। लत्ते हूँ बैठा रहोगे और निकल गई है माज। ए पहलवान बैठा मज्जी के उत्ते झूठे लेने चक्कर में आई। अला सड्डा जे मां जिंदी तो चुप कर ना, सड्डा नहीं जलींदा इनदे को। तेरे को छाल नहीं मारना मुन पानी डिगा पानी जवान छोटा फड़ के डक खलोते नहीं तो हैं निकलने सौड़ियां बेचारियां। गई बरली गई। असल मौसम अज हो गया ठंडा, दिन का मूड नहीं अज नहीं बैठी रहनी सोना। कितने कई है तुस आने थोड़ियां तो बेड़ियां ने बेचारियां निकलने। गई आ ओए निकल गए। ये नहीं खलोंदियां, शुक्र करो मोटरसाइकिल बच जाए।
ਟੀਟ ਲਾ ਦਿੱਤੀ ਇੱਕੋ ਵਾਰੀ ਸੱਜਣ ਮੌਕਾ ਲੱਭ ਗਿਆ ਨਿਕਲਣੇ ਦਾ। ਪਿਛਲੀਆਂ ਵੱਜ ਗਈਆਂ ਨੇ। ਲੈਣਾ ਨਹੀਂ ਸਾਡੇ ਕੋਲ ਅੱਗੇ ਯਾਰ ਮੈਂ ਅਸਲਾ ਚੈੱਕ ਕਰਾਂ ਵੱਲ ਨਹੀਂ ਗਿਆ ਕਿ ਨਹੀਂ। ਚੰਗਾ ਭਲਾ ਨਿੱਘਾ ਪਾਣੀ ਹੈ। ਖਿਆਲ ਨਹੀਂ ਹੈ ਉਹਦਾ ਕੀ ਦਰਦਾ ਉਹ ਜੁੱਤੀ ਜਾਂਦੀ ਰਹੀ ਮੇਰੀ ਤੇ। ਓਹੋ ਬੜੀਆਂ ਤੂੰ ਲਾਟਾਂ ਮਾਰਦਾ ਪਿਆ ਜਲੀ ਚੱਲਿਆ ਬਾਹਣ ਜਾ। ਰਾਹ ਕੱਚਾ ਹੈ ਤੇ ਚਿਕੜੋ ਚਿਕੜੀ ਹੋਇਆ ਪਿਆ ਕੰਮ। ਖੋਬਾ ਤੇ ਚਿੱਕੜ ਬਣਿਆ ਪਿਆ। ਕੋਈ ਟਰਾਲੀਆਂ ਕਰਮਾਇਆ ਲੱਗ ਤੇ 50 ਛੜੇ ਆ। हेलो पेटो हाँ जी फोटो जा अंदर महफिल लगी पई है पूरी। अस्सलाम वालेकुम ये साहब की हाल है? ठीक हो? ये सब तुसी आई के काबू आ गए इस काम दे। मामा ने दा तमाकू बटा ओ मैंने बड़ा कनो ओए केले तूने तमाकू बट जा फिल्म बनी नाट ते है ना। अच्छा ये चाचा याद एंड कंपनी चाचा याद एंड कंपनी है। अपना मोहम्मद बूटा साहब ठीक है चीफ ऑर्गेनाइजेशन सही है। ਤੁਹਾਡਾ ਅਜੇ ਨਹੀਂ ਕੰਮ ਮੁੱਕਿਆ ਆਪਣਾ? ਸਾਡਾ ਅੱਲਾ ਖੈਰ ਰੱਖੀ ਅੱਜ ਸ਼ਾਮਾਂ ਨੇ ਮੁੱਕ ਸੇ ਕੰਮ। ਸਹੀ ਹੈ। ਇਹ ਕੋਈ ਵੇਚਣਾ ਛੱਡਣਾ ਵੀ ਹੈ ਜਾਂ ਸਾਰਾ ਆਪ ਹੀ ਛੱਡਣਾ ਹੈ? ਉਹ ਵੇਚਣੇ ਆ ਕੋਈ ਆ ਵਟਣੇ ਵਾਲਾ ਸਾਰਾ ਪੇ ਹੈ। ਕੀ ਰੇਟ ਹੈ ਅੱਜ ਕੱਲ? ਰੇਟ ਆਂਦੇ 1000 ਰੁਪਏ ਕਿਲੋ। ਕਿਲੋ महंगाई हो गई है। ले लो मैं ਸਾਡੇ ਕੋਲ 1000 ਤੋਂ ਕਿਲੋ यार मैं ਹੁਣ ਕੀ ਬਈ 1000 ਦੇ ਕਿਲੋ ਪਿੱਛੇ ਹੁਣ ਆਪ ਲੱਗ ਜਾਵਾਂ ਮੈਂ ਇਸ ਕੀ ਕਰੀ ਨਹੀਂ। ਆਗੋ ਗਾਹਕ ਹੋਇਆ ਤਾਂ ਜ਼ਰੂਰ ਹੁਣ ਦੱਸਾਂਗੇ। ਮੁਬਾਰਕ ਕੌੜਾ ਜੇ ਤੇ ਅਪੜ ਹੋਏ ਯੂਸਫ ਸਾਹਿਬ ਰਾਂ ਐ ਨਹੀਂ ਉਹ ਪਠਾਣੀਆਂ ਨੇ ਸ਼ੁਕਰ ਹੈ ਅੱਜ ਬਾਰਿਸ਼ ਹੋ ਗਈ ਹੈ ਨਹੀਂ ਨਾ ਤੇ ਰਾਹ ਖੁੱਲ ਛੜਨਾ ਹੀ ਸਾਰਾ। इस टाइम राह वधिया लग रहा है। VIP है ना। मौसम चंगा बड़ा ठंडा बने आए तो अस आख्या जामुन राउंड ला लीए है ना। असें तो इस नेड़े आके सही किया आख्या जामुन भावें लब्भे कोई ना पर जामुन बड़े ने माशाल्लाह मोटे भी बड़े ने। बारिश में मोटे हो गए ने। अगे तो मना खाई भाई मोटे नहीं होंगे पे खुशक रह गए ने बड़े वधिया हो गए ने। थले बतेरे डिगे पे ने वाश वा भी चली रही है। आओ सिर्फ हवा भी नहीं है गुड़े रहे इनके। ले डब्बा पैक छापर ही इस पहलवान आखा छापर पा जे चढ़ जाओ तो चढ़नी है शौक बड़ा है यार। वेख ले मैं तेन चढ़ने का बेशक ना चढ़ा जा। हम सारे कलमे पढ़ ले भाई। ओए होए काम टाइट है। अगे तो पैर पीड़ा हो जाता है इतने चढ़न लगे पर हमने कि स्लिप हो जाता पाया गिला होने की वजह तो। बड़ा दूर ना जाए नेड़े नेड़े रमी। बड़े बस कर ला उड़ जाएगा लमक मार सकना तो मार ला डाला नमक जा थले मैं लमकन क्यों नहीं होना यार। तू इंज कर ना तू बह के ना
ਲਮਕ ਜਾ ਇੱਥੋਂ ਇੱਕੋ ਥੱਲੇ ਛਾਲ ਮਾਰ ਥੱਲੇ ਡਿੰਗੀ ਚਾਹ ਲੈਣਾ ਮੈਂ ਆ ਅਸਲ ਵਿੱਚ ਜੰਮ ਨੂੰ ਚੁਣਨੇ ਦਾ ਅਸਲ ਮਜ਼ਾ ਤਾਂ ਆਉਂਦਾ ਹੈ ਕਿ ਬੰਦੇ ਹੋਣ ਨਾ ਦੋ ਹੋਰ ਇੱਥੇ ਥੱਲੇ ਮੈਂ ਅਗਰ ਮੇਰੇ ਨਾਲ ਕੋਈ ਹੋਰ ਬੰਦਾ ਹੋ ਜਾਏ ਸਲੀਤੀ ਖਿਲਾਰੀ ਹੋਵੇ ਉੱਤੇ ਬੰਦਾ ਜੂਣਾ ਮਾਰੇ ਜਿਵੇਂ ਇਹ ਜੂਣਾ ਲੱਗ ਰਿਹਾ ਦੋ ਬੰਦੇ ਥੱਲੇ ਫੜ ਕੇ ਖਿਲਾਉਣ ਸਲੀਤੀ ਨੂੰ ਤੇ ਫਿਰ ਉਹਦੇ ਵਿੱਚ ਜਿਹੜੇ ਡਿੱਗਦੇ ਨੇ ਉਹ ਫਿਸਦੇ ਨਹੀਂ ਪਰ ਇਹ ਕਿ ਸਾਡੇ ਨਾਲ ਤੀਜਾ ਬੰਦਾ ਆਈ ਕੋਈ ਨਾ ਅਸੀਂ ਦੋ ਹੀ ਆਏ ਹਾਂ ਅਸਾਂ ਹੁਣ ਡਿੱਗੇ ਚੁਣਨੇ ਨੇ ਥੱਲੋਂ ਜਿਸ ਹਾਲਤ ਵਿੱਚ ਵੀ ਲੱਭ ਗਏ ਬੜੇ ਨਹੀਂ ਹੁਣ ਆ ਜਾ ਥੱਲੇ ਓਏ ਹੋਏ ਜੰਮ ਨੂੰ ਬੜਾ ਹੀ ਪਰ ਡਿੱਗ ਖਰਾਬ ਹੋ ਗਿਆ ਸਪੈਸ਼ਲ ਪੀਸ ਜਿਹੜੇ ਨਾਲ ਛੋੜ ਸੱਟ ਰਿਹਾ ਉੱਤੋਂ ਗੰਦੇ ਵੀ ਹੋ ਜਾਂਦੇ ਨੇ ਤੇ ਫਿਸ ਵੀ ਜਾਂਦੇ ਨੇ ਐਸੇ ਦਾਤੇ ਵਿੱਚ ਆਇਆ ਓਏ ਆਉਣ ਦੇ ਉਸ ਬੱਚੀ ਹੋਏ ਹੋਏ ਓਹੋ ਬਚ ਗਈ ਆ ਸ਼ੁਕਰ ਕਰ ਆਪ ਬਚ ਗਏ ਲਓ ਜੀ ਜਾਮ ਨੂੰ ਅਸਾਂ ਲਾ ਕੇ ਇਕੱਠੇ ਕਰਕੇ ਛਾਪੇ 'ਚ ਪਾ ਲਏ ਨੇ ਉਹ ਭਾਈ ਸਾਹਿਬ ਗਏ ਨੇ ਹੱਥ ਧੋਣ ਮੁੰਜੀ 'ਚ ਪਾਣੀ ਖਲੋਤੇ ਹੈ ਮੁੰਜੀ ਲੱਗੀ ਉੱਥੇ ਹੱਥ ਧੋਣ ਗਿਆ ਪਾਣੀ ਸਾਫ਼ ਹੀ ਵੈਸੇ ਹੋਰ ਇੱਥੇ ਨਲਕਾ ਸ਼ਲਕਾ ਆਈ ਕੋਈ ਨਾ ਪੀਟਰ ਚੱਲੇ ਆ ਬਾਰਿਸ਼ ਹੋਈ ਗਈ ਪੀਟਰ ਜਿਹਨਾਂ ਚੱਲੇ ਵੀ ਉਹਨਾਂ ਨੇ ਬੰਦ ਕਰ ਛੱਡੇ ਉਹਨੇ ਇਹ ਵਜ਼ਨ ਹੈ ਜਾਮਨੂਆਂ ਦਾ ਤਕਰੀਬਨ 5 ਕਿਲੋ ਤੋਂ ਜ਼ਿਆਦਾ ਹੀ ਹੋਣੇ ਨੇ ਅੱਗੇ ਇਤਨੇ ਚੁਣਨੇ ਪਾਉਂਦੇ ਹਨ ਜਿਸ ਟਾਈਮ ਧੁੱਪ ਹੁੰਦੀ ਆਈ ਤੇ ਸਾਹ ਬੁੱਢੀ ਪੈ ਜਾਂਦੇ ਹਨ ਗਰਮੀ ਨਾਲ ਹੁਣ ਇਹ ਕਿ ਪਤਾ ਹੀ ਨਹੀਂ ਲੱਗਾ ਠੜਕੀ 'ਚ ਬੜਾ ਇੰਜੋਏ ਕਰਦੇ ਆ ਚੁਣ ਲਏ ਨੇ ਸਾਰੇ ਆਪ ਕੋਈ ਨਹੀਂ ਖਾਣੇ ਇਹਦੇ ਵਿੱਚੋਂ ਕੋਈ ਦੋ ਭਰਾ ਹੋ ਰਹਿਣ ਜਿਹੜੇ ਆਉਂਦੇ ਨੇ ਯਾਰ ਫੜੀਂਦਾ ਨਹੀਂ ਕਦੀ ਜਾਮਨੂੰ ਦਾ ਜ਼ਾਇਕਾ ਕਰਾ ਛੜਿਆ ਕਰੋ ਅਗਰ ਲੇਕਿਨ ਭਾਈ ਨੇ ਦੱਸਿਆ ਬਈ ਯਾਰ ਅੱਜ ਬੜੇ ਜਾਮਨੂੰ ਖਾਦੇ ਨਾ ਦਾ ਯਾਰ ਜ਼ਾਇਕਾ ਥੋੜ੍ਹਾ ਕਰਾ ਛੜਿਆ ਕਰੋ ਸਾਨੂੰ ਵੀ ਅਸਾਂ ਸਾਰਾ ਦਿਨ ਇੱਥੇ ਆਪਣੇ ਕੰਮ 'ਚ ਰਹਿਣਾ ਹੁੰਦਾ ਸਾਡੇ ਕੋਲ ਫੜੀਂਦਾ ਨਹੀਂ ਮੈਂ ਕਿਹਾ ਚਲੋ ਤੁਹਾਨੂੰ ਵੀ ਜ਼ਾਇਕਾ ਕਰਾ ਛੜਾ ਦੇ ਇਹਦੇ ਵਿੱਚੋਂ ਹਰ ਇੱਕ ਨੂੰ ਵੀ ਲਿਆਂਦੇ ਥੋੜ੍ਹਾ ਜੋ ਵੀ ਜ਼ਾਇਕਾ ਚੱਖ ਲੈਣ ਅਸਾਂ ਤਾਂ ਫਿਰ ਟੁਰ ਕੇ ਮੇਰਾ ਵੇਖਣਾ ਹੁੰਦਾ ਸਾਰਾ ਦਿਨ ਕਸ਼ਤੇ ਰਹਿਣਾ ਹੁੰਦਾ ਤੇ ਦਿਹਾੜ ਮਸਾਂ ਇੱਕ ਗੁੱਸਦੀ ਏ ਦੂਜੇ ਦਿਨ ਅਸੀਂ ਉਸੜ ਪਵੀਦਾ ਮੁੰਨ ਜਾਮਨੂਆਂ ਤੋਂ ਸਾਰਾ ਅਮਰੀਕ ਹੈ ਅਸੀਂ ਹੁਣ ਆਏ ਆਪਣੇ ਡੇਰੇ 'ਤੇ ਕੁੱਤੇ ਨੂੰ ਰੋਟੀ ਪਾਣੇ ਵਾਸਤੇ ਫੋਨ ਆਇਆ ਤੇ ਕੁੱਤੇ ਨੁਕਸਾਨ ਕਰ ਛੜਿਆ ਇਹਦਾ ਮੂੰਹ ਦਿੱਤਾ ਤੁਹਾਨੂੰ ਦਿਸਦਾ ਪਿਆ ਹੋਣਾ ਇਸ ਜ਼ਾਲਮ ਨੇ ਸਾਇਆ ਮਾਰ ਛੜਿਆ ਸਾਇਆ ਹੀ ਹੈ ਚਲੋ ਤਾਂ ਵੀ ਸ਼ੁਕਰ ਹੈ ਸਾਈ ਬਚ ਗਈ ਆ ਇਹਦੀ ਰੋਟੀ ਹੋ ਗਈ ਅੱਜ ਲੇਟ ਅੱਜ ਹੋਰ ਉਸਨੂੰ ਸ਼ਾਇਦ ਲੱਭੀ ਕੋਈ ਨਹੀਂ ਉਹ ਸਾਇਆ ਮਾਰ ਛੜਿਆ ਉਹ ਸਾਇਆ ਵਿਚਾਰਾ ਜਿਹੜੇ ਵਿਸ ਪਾਉਂਦਾ ਸੀ ਉਹ ਨਿੱਕੇ ਬੱਚੇ ਹਨ ਜੀ ਕੁਝ ਉਹ ਬੜੇ ਕਰੰਟ ਵਾਲੇ ਨੇ ਤਾਂ ਬਚ ਜਾਂਦੇ ਨੇ ਇਹ ਵਿਚਾਰਾ ਜਿਹੜਾ ਹੈ ਬੜਾ ਢਿੱਲਾ ਸੀ ਇਹਨੇ ਇੱਥੇ ਚੜ ਗਿਆ ਮਾਰ ਛੜਿਆ ਸੀ ਖੋੜ ਬਣਾਈ ਏ ਇੱਥੇ ਬਾਲਣੇ ਹੇਠ ਦੁਆ ਬਣਾਈ ਹੈ ਸਾਈ ਬੱਚੇ ਦਿੱਤੇ ਨੇ ਇੱਥੇ ਪਹਿਲੀ ਵਾਰੀ ਸੂਈ ਏ ਉਹ ਸਾਹਮਣੇ ਜਿੱਥੇ ਪਹਿਲੀ ਵਾਰੀ ਖੋੜ ਵੀ ਖਾਈ ਹੈ ਜਾਨ ਉੱਥੇ ਸੂਈ ਏ ਉਹ ਬੱਚੇ ਖਾਈ ਫਿਰ ਮੇਰੀ ਪੜ ਗਏ ਨੇ ਉਸ ਤੋਂ ਬਾਅਦ ਦੂਜੀ ਵਾਰੀ ਸੂਈ ਤਾਂ ਨੀਵੀਂ ਜਗ੍ਹਾ ਬਣਾ ਲਈ ਹੈ ਅੱਗੋਂ ਫਿਰ ਅਸੀਂ ਆਏ ਕੋਈ ਨਹੀਂ ਇਤਿਹਾਸ ਕੋਈ ਨਾ ਅਗਾ ਬਸ ਬਗਰ ਰੱਖਿਆ ਸੀ ਯਾਰ ਮਨ ਤਾਂ ਬੜੀਆਂ ਰੀਝਾਂ ਰੱਖਿਆ ਮਾਲ ਸਾਰਾ ਪਰ ਇਹ ਕੰਮ ਵਿੱਚ ਘਰ ਗੜਬੜ ਹੋ ਗਿਆ ਸਾਰੀ ਵਿਚਾਰੀ ਪਰੇਸ਼ਾਨ ਹੋ ਕੇ ਇੱਥੇ ਬੈਠੀ ਜਿਹਦੇ ਵਕੇ ਮੈਂ ਸ਼ੱਕ ਕਿਉਂ ਨਿਕਲ ਡਰਕ ਨਹੀਂ ਨਿਕਲਦੀ ਪਈ ਹੁਣੇ ਇਹਨੂੰ ਫੜ ਕੇ ਉੱਥੇ ਖੁੱਲੇ ਛੱਡਿਆ ਸੀ ਬੜੀ ਖੁੱਡ ਐ ਵੇ ਇਹਨਾਂ ਦੇ ਬੱਚੇ ਦੇ ਵਿੱਚ ਨਾ ਨਿਕਲਦੀ ਨਹੀਂ ਬਾਹਰ ਉਹ ਅਗਰ ਨਿਕਲ ਵੀ ਆਉਣ ਤੇ ਉਹ ਇੱਥੇ ਨੇੜੇ ਤੇੜੇ ਰਹਿੰਦੇ ਨੇ ਹੈਗਾ ਪਾ ਜਾਣ ਵਾਸਤੇ ਤੇ ਉਹ ਤਕਰੀਬਨ ਮਹੀਨੇ ਦੇ ਹੋ ਗਏ ਹੋਣੇ ਨੇ ਕਿਉਂਕਿ ਅਸਾਂ ਵੇਖੇ ਹੀ ਨਹੀਂ
ਵਿੱਚ ਹੀ ਰਹਿੰਦੀ ਪਈ, ਵਿੱਚ ਸੂਈ ਤੇ ਉਹ ਜਿਸ ਟਾਈਮ ਕਾਫੀ ਪੜ ਰਹੇ ਤਾਂ ਹੀ ਨਿਕਲੇ ਨੇ ਬਾਹਰ। ਛੱਡ ਦੇ ਵਿਚਕਾਰ ਇੱਥੇ ਬੱਚਿਆਂ ਕੋਲ ਆ ਜਾਏ, ਬੱਚੇ ਨਿੱਕੇ ਨੇ ਦੁੱਧ ਪਿਵਾਉਂਦੀ ਜਾਂਦੇ, ਕੋਲ ਆਉਣਾ ਹੁੰਦਾ ਸੀ। ਉਹ ਜਿਸ ਟਾਈਮ ਸਾਇਆ ਅਮ੍ਰਿਤਾ ਹੈ ਉਹ ਵਿਚਾਰੀ ਡਰ ਕੇ ਵਿੱਚ ਹੀ ਬੈਠੀ, ਨਿਕਲੀ ਨਹੀਂ ਬਾਹਰ, ਉੱਥੇ ਬਹਿ ਗਈ ਹੈ ਡਰ ਕੇ। ਆਉਂਦੇ ਨੂੰ ਪਰੇਸ਼ਾਨੀ ਨਾ ਬਣਾਉਣੀ ਹੋਵੇ ਤੇ ਕੁਕੜੀ ਵੀ ਨਾ ਰੱਖੋ, ਉਹਦੀ ਵੀ ਟੈਨਸ਼ਨ ਬਣ ਜਾਂਦੀ ਹੈ ਵੀ ਇਹਨਾਂ ਨੂੰ ਬਿਮਾਰੀ ਲੱਗ ਗਈ ਹੈ ਤੇ ਬਿਮਾਰ ਹੋ ਗਈ ਹੈ ਤੇ ਇਹਦਾ ਇਲਾਜ ਕਰਨਾ ਪਾਉਣਾ ਹੈ ਭਾਵੇਂ ਸ਼ਾਇਦ ਨਿੱਕੀ ਜਿਹੀ, ਪਰ ਟੈਨਸ਼ਨ ਤਾਂ ਫਿਰ ਢੇਰ ਸਾਰੀ ਹੁੰਦੀ ਹੈ। ਇਹ ਹੈ ਵੈਸ਼ੀ, ਅਸੀਂ ਪਰੇਸ਼ਾਨ ਇਸ ਗੱਲੋਂ ਆਂਦੇ ਤੋਂ ਕਿ ਅਸਾਂ ਰੱਖੀਆਂ ਨੇ ਬੱਕਰੀਆਂ ਵੀ, ਅੱਲਾ ਖੈਰ करे, खैर ना सोना। तो एक तो लेंदे राखी वास्ते, तो दूजा मसला है इनकी भी राखी करनी पै रही है।